हाँ जी दोस्तों, सत श्रीकाल जी। मैं रमनदीप सिंह एक बार फिर हाजिर हाँ थोड़े अपने जनरल रमन इंस्टीट्यूट से अते स्वागत करता एक बार तो फिर इस चैनल उत्ते सारे का ही। सो अज इस वीडियो के असं हिस्टरी संबंध जो इंपोर्टेंट क्वेश्चन ने मास्टर ग्रेडर के लिए उस बारे डिस्कस करा। सो वीडियो शुरू करने तो पहले रिक्वेस्ट है कि जो विद्यार्थी चैनल के पहली बार आए हैं चैनल सबसक्राइब कर लेना, नाल ही बैल आइकन पर क्लिक कर लेना जो तुम्हें जी आने वाली लेटेस्ट वीडियो है वो सब तो पहले मिलती रहे। सो अज इंपोर्टेंट जो क्वेश्चन ने उन्होंने डिस्कस करेंगे। और इस तो पहले असी पंजाब बोर्ड के जो सिक्स क्लास तो लेकर प्लस टू तक की जो चैप्टर वाइज जो वीडियोज़ अपलोड कर रहे हैं। सो सिक्स क्लास के असी काफ़ी चैप्टर कर चुके हैं, बाकी असी हौली हौली जी अपलोड कर देवे। सो थोड़ी जी सपोर्ट की जरूरत है, जिनी ज़्यादा तुम सपोर्ट करोगे उन्नी ही ज़्यादा असी वधिया होर मोटिवेट होकर वधिया अच्छे वीडियो थोड़े सामने लेके आवेंगे जो थोड़े लिए बहुत ही ज़्यादा हेल्पफुल होनी है। सो अज के सैशन के शुरू करते हैं बिना टाइम वेस्ट किए इंपोर्टेंट क्वेश्चन ने। सो इस वीडियो में भी वो तो वो शेयर जरूर कर दियो तो जे फ्रेंड सर्कल ने वह भी इसका जो लाभ उठा सकन। एंड नाल ही कमेंट बॉक्स के जरूर अपनी सुजैशन दसया करो किस तरह की लगती है वीडियो, ठीक है, या किसी प्रकार की मोटिवेशन है उस बारे जरूर अपनी राय जी दया करो। और वीडियो में शेयर जरूर कर दिया करो, लाइक भी कर दिया करो, क्योंकि इस जी सू जी मोटिवेशन मिलती है। फिर शुरू कर दिया सेशन फर्स्ट क्वेश्चन तो हिस्ट्री दे तो फर्स्ट क्वेश्चन है किड़े भारतीय शासक ने विदेशों में आधुनिक पद्धति राही दूतावास स्थापित किए सन। ऑप्शन एक है शिवाजी, ऑप्शन दो है टीपू सुल्तान, ऑप्शन तीन है बहादुर शाह जफर, ऑप्शन चार है महाराजा रणजीत सिंह। सो किहड़े भारतीय शासक ने जिहड़ा विदेशां दे विच आधुनिक पद्धति राही जिहड़ा दूतावास स्थापित किया सी उसका राइट आंसर है टीपू सुल्तान। टीपू सुल्तान इसका राइट आंसर हैगा। टीपू सुल्तान सीगा जिहड़ा उसने तुर्की इराक पीगू ते फ्रांस नाल जिहड़े संबंध स्थापित किए हुए सीगे अते व्यापार नूं उन्नत करन दे लई उह इन्हां देशां दे विच अपने जिहड़े दूतावास सीगे जिहड़े उन्हां नूं भेजदा हुंदा सी ते इसलिए उसने जिहड़ी स्थापना कीती सीगी। फ्रांस की जी उपज जैकोबिन क्लब का टीपू सुल्तान जो मैंबर बनया से अपनी राजधानी श्री रंगपट्टनम उसने स्वतंत्रता का जरा रुख भी लगया, स्वतंत्रता रुख भी जरा लगया। जैकोबिन क्लब फ्रांस की जी क्रांति 1799 के जरा एक राजनीतिक क्लब है जिसकी स्थापना जी 1799 के की गई थी, इसका पुराना नाम ब्रिटेन क्लब से। नैक्सट क्वेश्चन है जी मुस्लिम लीग की एक शाखा कितने खोली गई सी। ऑप्शन एक है पेरिस, ऑप्शन दो है सैन फ्रांसिसको, ऑप्शन तीन है लंडन, ऑप्शन चार है कैनेडा। सो मुस्लिम लीग की जी एक शाखा होर खोली गई सी, यानी कि ठीक है सॉरी कितने खोली गई सी एक शाखा होर सी जी। सो राइट आंसर है लंडन। लंडन के जी मुस्लिम लीग की एक शाखा खोली गई सी 1908 के लंडन के जी भारतीय मुस्लिम लीग की स्थापना सजद अमीर अली द्वारा की गई सी। नैक्सट क्वेश्चन है जी फेमिनिज्म मूवमेंट का प्रस्तावक कौन सी। सो ऑप्शन एक है राजा राम मोहन राय, ऑप्शन दो है मैडम पिकाजी कामा, ऑप्शन तीन है बाल गंगाधर तिलक, ऑप्शन चार है एनी बेस्ट। सो फेमिनिज्म मूवमेंट जी बहुत ही मूवमेंट इंपोर्टेंट मूवमेंट हैगी, लेडीज़ के नाल संबंधित हैगी है, फीमेल के नाल जिहड़े संबंधित हैगी। सो इसका राइट आंसर है जो फेमिनिज्म मूवमेंट का जो प्रस्तावक सीगा वो एनी बेस्ट सी। 1884 एनी बेस्ट ने आयरलैंड जिहड़े बरान शाह सिडनी बैब ग्राम बलास विलियम क्लार्क आदि मदद के नाल जो फेबिन अंदोलन की उसकी स्थापना की थी। नैक्सट क्वेश्चन है जी चौथा स्वराज आम लोगों लिए होना चाहिए है ना कि खास लोगों के लिए। सो ये कथन है जो किसका सीगा स्वराज आम लोगों लिए होना चाहिए है खास लोगों लिए नहीं, ठीक है। सो ये ना कि खास लोगों लिए, सो ये कथन जो किस द्वारा कहा गया सी। ऑप्शन एक है महात्मा गांधी, ऑप्शन दो है सी राजगोपालचारी, ऑप्शन तीन है आर सी दास, ऑप्शन चार है जवाहरलाल नेहरू। सो स्वराज है जो आम लोगों लिए होना चाहिए है ना कि खास लिए। सो इसका जो राइट आंसर है वो सी राजगोपालचारी हैगा, उन्हों का यह कहना सी, उन्होंने यही कथन सी कि जोड़ा स्वराज है वो आम लोगों लिए होना जरूरी है। नैक्सट पांच नंबर क्वेश्चन है जी कैंसर नाल मरन वाला भारतीय शासक है जोड़ा वो कि
ਆਪਸ਼ਨ ਇੱਕ ਹੈ ਅਕਬਰ, ਆਪਸ਼ਨ ਦੋ ਹੈ ਹੈਦਰ ਅਲੀ, ਆਪਸ਼ਨ ਤਿੰਨ ਹੈ ਜਹਾਂਗੀਰ, ਆਪਸ਼ਨ ਚਾਰ ਹੈ ਮੁਹੰਮਦ ਬਿਨ ਤੁਗਲਕ। ਸੋ ਕੈਂਸਰ ਦੇ ਨਾਲ ਜਿਹੜਾ ਮਰਨ ਵਾਲਾ ਸ਼ਾਸਕ ਆ ਉਹ ਭਾਰਤੀ ਸ਼ਾਸਕ ਕਿਹੜਾ ਸੀਗਾ? ਸੋ ਸਹੀ ਉੱਤਰ ਜਿਹੜਾ ਦਾ ਉਹ ਹੈ ਹੈਦਰ ਅਲੀ। ਸੋ ਹੈਦਰ ਅਲੀ ਸੀਗਾ ਜਿਹੜਾ ਉਹ ਮੈਸੂਰ ਦਾ ਸ਼ਾਸਕ ਸੀਗਾ ਅਤੇ ਮੌਤ ਜਿਹੜੀ ਉਹ ਕੈਂਸਰ ਦੇ ਨਾਲ ਦੂਜੇ ਐਂਗਲੋ ਮੈਸੂਰ ਯੁੱਧ 1782 ਦੇ ਦੌਰਾਨ ਹੋਈ ਸੀਗੀ। ਠੀਕ ਹੈ, ਨੈਕਸਟ 6 ਨੰਬਰ ਕੁਐਸਚਨ ਹੈ ਜੀ। ਸਭ ਤੋਂ ਪਹਿਲਾਂ ਸਾਈਮਨ ਕਮਿਸ਼ਨ ਕਿੱਥੇ ਪਹੁੰਚਿਆ ਸੀਗਾ? ਆਪਸ਼ਨ ਇੱਕ ਹੈ ਲਾਹੌਰ, ਆਪਸ਼ਨ ਦੋ ਹੈ ਕਲਕੱਤਾ, ਆਪਸ਼ਨ ਤਿੰਨ ਹੈ ਬੰਬਈ, ਆਪਸ਼ਨ ਚਾਰ ਹੈ ਕਾਲੀਕਟ। ਸੋ ਸਭ ਤੋਂ ਪਹਿਲਾਂ ਜਿਹੜਾ ਸਾਈਮਨ ਕਮਿਸ਼ਨ ਪਹੁੰਚਿਆ ਸੀਗਾ ਉਸਦਾ ਰਾਈਟ ਆਂਸਰ ਹੈ ਬੰਬਈ। ਬੰਬਈ ਦੇ ਵਿੱਚ ਸਭ ਤੋਂ ਪਹਿਲਾਂ ਸਾਈਮਨ ਕਮਿਸ਼ਨ ਜਿਹੜਾ ਉਹ ਪਹੁੰਚਿਆ ਸੀ। ਨੈਕਸਟ ਹੈ ਜੀ 7 ਨੰਬਰ ਕੁਐਸਚਨ, ਮੱਧਕਾਲੀਨ ਭਾਰਤ ਵਿੱਚ ਪ੍ਰਯੋਗ ਹੋਣ ਵਾਲਾ ਸ਼ਬਦ ਨਸਤਾਲੀਖ ਕੀ ਸੀ? ਸੋ ਆਪਸ਼ਨ ਇੱਕ ਹੈ ਜੀ ਇੱਕ ਫਰਾਂਸੀਸੀ ਲਿਪੀ, ਫਰਾਂਸੀ ਲਿਪੀ, ਆਪਸ਼ਨ ਦੋ ਹੈ ਇੱਕ ਅਰਬੀ ਲਿਪੀ, ਆਪਸ਼ਨ ਤਿੰਨ ਹੈ ਮੁਗਲ ਰਾਣੀਆਂ ਦੇ ਅੰਗਰੱਖਕ ਅਤੇ ਆਪਸ਼ਨ ਚਾਰ ਹੈ ਮੁਗਲ ਗੁਪਤਚਰਾਂ ਦਾ ਸਮੂਹ। ਸੋ ਮੱਧਕਾਲੀਨ ਵਿੱਚ ਜਿਹੜਾ ਪ੍ਰਯੋਗ ਹੋਣ ਵਾਲਾ ਸ਼ਬਦ ਨਸਤਾਲੀਖ ਸੀ ਉਹ ਕੀ ਸੀਗਾ? ਸੋ ਇਸਦਾ ਜਿਹੜਾ ਰਾਈਟ ਆਂਸਰ ਹੈ ਇਹ ਸੀਗਾ ਇੱਕ ਫਾਰਸੀ ਲਿਪੀ। ਅਕਬਰ ਨੂੰ ਨਸਤਾਲੀਖ ਲਿਪੀ ਜਿਹੜੀ ਬਹੁਤ ਪਸੰਦ ਸੀ, ਇਹ ਫਾਰਸੀ ਦੀਆਂ 8 ਲਿਪੀਆਂ ਦੇ ਵਿੱਚੋਂ ਇੱਕ ਲਿਪੀ ਸੀਗੀ। ਅਕਬਰ ਦੇ ਦਰਬਾਰ 'ਚ ਨਸਤਾਲੀਖ ਲਿਪੀ ਵਿੱਚ ਲਿਖਣ ਵਾਲਾ ਜਿਹੜਾ ਮੁਹੰਮਦ ਹੁਸੈਨ ਉਹ ਪ੍ਰਸਿੱਧ ਲੇਖਕ ਮੰਨਿਆ ਗਿਆ ਹੈ। ਨੈਕਸਟ ਹੈ ਜੀ 8 ਨੰਬਰ ਕੁਐਸਚਨ, ਬੰਦੇ ਮਾਤਰਮ ਕਿਹੜੇ ਭਾਰਤੀ ਰਾਸ਼ਟਰ ਅੰਦੋਲਨ ਦਾ ਮੁੱਖ ਗੀਤ ਬਣਿਆ ਸੀ? ਆਪਸ਼ਨ ਇੱਕ ਹੈ ਭਾਰਤ ਛੱਡੋ ਅੰਦੋਲਨ, ਆਪਸ਼ਨ ਦੋ ਹੈ ਅਸਹਿਯੋਗ ਅੰਦੋਲਨ, ਆਪਸ਼ਨ ਤਿੰਨ ਹੈ ਸਿਵਲ ਨਾਫਰਮਾਨੀ ਅੰਦੋਲਨ, ਆਪਸ਼ਨ ਚਾਰ ਹੈ ਸਵਦੇਸ਼ੀ ਅੰਦੋਲਨ। ਸੋ ਬੰਦੇ ਮਾਤਰਮ ਭਾਰਤੀ ਰਾਸ਼ਟਰੀ ਜਿਹੜਾ ਅੰਦੋਲਨ ਸੀ, ਬੰਦੇ ਮਾਤਰਮ ਜਿਹੜਾ ਗੀਤ ਸੀਗਾ ਉਹ ਭਾਰਤੀ ਰਾਸ਼ਟਰੀ ਅੰਦੋਲਨ ਜਿਹੜਾ ਪ੍ਰਮੁੱਖ ਸੀ ਉਸਦਾ। ਸੋ ਰਾਈਟ ਆਂਸਰ 4 ਨੰਬਰ, ਸਵਦੇਸ਼ੀ ਅੰਦੋਲਨ ਸੀਗਾ ਉਸਦਾ ਮੁੱਖ ਗੀਤ ਬਣਿਆ ਸੀ ਬੰਦੇ ਮਾਤਰਮ। ਨੈਕਸਟ ਕੀ 9 ਨੰਬਰ ਕੁਐਸਚਨ, ਦੇਸ਼ ਦਾ ਸ਼ਾਸਨ ਕਾਲ ਹਿੰਦੀ ਕਵਿਤਾ ਦਾ ਸੁਨਹਿਰੀ ਯੁੱਗ ਮੰਨਿਆ ਜਾਂਦਾ ਹੈਗਾ? ਕਿਹੜੇ ਕਾਲ ਨੂੰ, ਯਾਨੀ ਕਿ ਕਿਸ ਦੇਸ਼ ਸ਼ਾਸਨ ਕਾਲ ਨੂੰ ਕਵਿਤਾ ਦਾ ਹਿੰਦੀ ਕਵਿਤਾ ਦਾ ਸੁਨਹਿਰੀ ਯੁੱਗ ਮੰਨਿਆ ਜਾਂਦਾ ਹੈ? ਆਪਸ਼ਨ ਇੱਕ ਹੈ ਜਹਾਂਗੀਰ, ਆਪਸ਼ਨ ਦੋ ਹੈ ਸ਼ੇਰ ਸ਼ਾਹ ਸੂਰੀ, ਆਪਸ਼ਨ ਤਿੰਨ ਹੈ ਅਕਬਰ, ਆਪਸ਼ਨ ਚਾਰ ਹੈ ਫਿਰੋਜ਼ ਸ਼ਾਹ ਤੁਗਲਕ। ਸੋ ਇਸਦਾ ਸਹੀ ਜਿਹੜਾ ਆਂਸਰ ਹੈ ਉਹ ਹੈ ਅਕਬਰ। ਅਕਬਰ ਦਾ ਜਿਹੜਾ ਸ਼ਾਸਨ ਕਾਲ ਸੀਗਾ ਉਹ ਹਿੰਦੀ ਕਵਿਤਾ ਦਾ ਸੁਨਹਿਰੀ ਯੁੱਗ ਮੰਨਿਆ ਜਾਂਦਾ ਸੀਗਾ। 16ਵੀਂ ਅਤੇ 17ਵੀਂ ਸਦੀ ਦੀਆਂ ਜਿਹੜੀਆਂ ਸਮਾਂ ਹਿੰਦੀ ਕਵਿਤਾਵਾਂ ਦਾ ਜਿਹੜਾ ਸਰਵੋਤਮ ਯੁੱਗ ਮੰਨਿਆ ਜਾਂਦਾ ਹੈ। ਸੋ ਇਸੇ ਕਰਕੇ ਇਸ ਨੂੰ ਜਿਹੜਾ ਸੁਨਹਿਰੀ ਯੁੱਗ ਕਿਹਾ ਜਾਂਦਾ ਹੈ। ਅਕਬਰ ਦੇ ਸਮਕਾਲੀ ਜਿਹੜੇ ਹਿੰਦੀ ਕਵੀ ਸੀਗੇ ਉਹ ਤੁਲਸੀਦਾਸ, ਅਬਦੁਲ ਰਹੀਮ ਖਾਨ ਖਾਨਾ, ਕੁੰਬਨ, ਰਸਖਾਨ, ਸੂਰਦਾਸ, ਭਗਵਾਨ ਦਾਸ, ਕਰਨ, ਪਰਮਾਨੰਦ ਦਾਸ, ਨਿਰਹਰੀ, ਮਾਨ ਸਿੰਘ, ਹਰੀਨਾਥ ਔਰ ਇਹ ਸਾਰੇ ਜਿਹੜੇ ਕਵੀ ਸੀਗੇ ਅਕਬਰ ਦੇ ਸਮੇਂ ਦੇ ਵਿੱਚ ਉਸਦੇ ਦਰਬਾਰ ਦੇ ਵਿੱਚ। ਹਿੰਦੀ ਕਵੀਆਂ ਨੂੰ ਜਿਹੜਾ ਸਰਪ੍ਰਸਤੀ ਦੇਣ ਵਾਲਾ ਪਹਿਲਾ ਮੁਗਲ ਬਾਦਸ਼ਾਹ ਜਿਹੜਾ ਉਹ ਵੀ ਅਕਬਰ ਹੀ ਸੀਗਾ। ਨੈਕਸਟ ਹੈ ਜੀ 10 ਨੰਬਰ ਕੁਐਸਚਨ, ਭਾਰਤ ਦਾ ਸਾਦੀ ਕਿਹੜੇ ਮੱਧਕਾਲ ਵਿਦਵਾਨ ਨੂੰ ਕਿਹਾ ਜਾਂਦਾ ਹੈ? ਭਾਰਤ ਦਾ ਸਾਦੀ, ਸੋ ਆਪਸ਼ਨ ਇੱਕ ਹੈ ਅਮੀਰ ਹਸਨ ਦੇਵਲ ਦੇਹਲਵੀ, ਆਪਸ਼ਨ ਦੋ ਹੈ ਅਮੀਰ ਅਰਸਲ ਕੋਹੀ, ਆਪਸ਼ਨ ਤਿੰਨ ਹੈ ਅਮੀਰ ਖੁਸਰੋ, ਆਪਸ਼ਨ ਚਾਰ ਹੈ ਖਿਜਰਾ ਖਾਂ। ਸੋ ਭਾਰਤ ਦਾ ਜਿਹੜਾ ਸਾਦੀ ਉਹ ਕਿਹੜੇ ਮੱਧਕਾਲੀ ਵਿਦਵਾਨ ਨੂੰ ਕਿਹਾ ਜਾਂਦਾ? ਸੋ ਇਸਦਾ ਜਿਹੜਾ ਸਹੀ ਆਂਸਰ ਹੈ ਉਹ ਇੱਕ ਨੰਬਰ ਹੈ, ਯਾਨੀ ਕਿ ਅਮੀਰ ਹਸਨ ਦੇਵਲ ਲਵੀ ਸੀਗਾ ਜਿਹੜਾ ਉਹ ਭਾਰਤ ਦਾ ਸਾਦੀ ਵਿਦਵਾਨ ਸੀਗਾ। ਨੈਕਸਟ ਹੈ ਜੀ 11 ਨੰਬਰ ਕੁਐਸਚਨ, ਮੁਗਲ ਸਮਰਾਜ ਦੇ ਸਭ ਤੋਂ ਵੱਡੇ ਮਨਸਦਾਰ ਨੂੰ ਕੀ ਕਿਹਾ ਜਾਂਦਾ ਸੀਗਾ? ਆਪਸ਼ਨ ਇੱਕ ਹੈ ਮੀਰ ਬਖਸ਼ੀ, ਆਪਸ਼ਨ ਦੋ ਹੈ ਸ਼ਿਪਾ ਸਾਲਾਰ, ਆਪਸ਼ਨ ਤਿੰਨ ਹੈ ਖਾਨ ਏ ਸਾਮਾ, ਆਪਸ਼ਨ ਚਾਰ ਹੈ ਅਮੀਰ ਉਲ ਉਮਰਾ। ਸੋ ਮੁਗਲ ਸਮਰਾਜ ਦੇ ਸਭ ਤੋਂ ਵੱਡੇ ਮਨਸਬਦਾਰ ਨੂੰ ਕੀ ਕਿਹਾ ਜਾਂਦਾ ਸੀ? ਸੋ ਇਸਦਾ ਸਹੀ ਆਂਸਰ ਜਿਹੜਾ ਉਹ ਅਮੀਰ ਉਲ ਉਮਰਾ ਸੀਗਾ, ਜਿਹੜਾ ਕਿ ਮੁਗਲ ਸਮਰਾਜ ਦੇ ਸਭ ਤੋਂ ਵੱਡੇ ਮਨਸਬਦਾਰ ਦੇ ਨਾਮ ਨਾਲ ਜਾਣਿਆ ਜਾਂਦਾ ਸੀ।
ਮੀਰ ਬਖਸ਼ੀ ਸੀਗਾ ਜਿਹੜਾ ਉਹ ਮਨਸਤਰਾਂ ਦੀ ਨਿਯੁਕਤੀ ਕਰਨ ਵਾਲਾ, ਦਾਗ ਅਤੇ ਹੁਲੀਏ ਦਾ ਰਿਕਾਰਡ ਅਤੇ ਸੈਨਿਕਾਂ ਦੀ ਜਿਹੜੀ ਭਰਤੀ ਤਰੱਕੀ ਅਤੇ ਤਬਦੀਲੀ ਦੀ ਸਿਫਾਰਸ਼ ਕਰਨ ਵਾਲਾ ਸੀਗਾ। ਸਪਾਹ ਸਲਾਰ ਸੀਗਾ ਜਿਹੜਾ ਉਹ ਪ੍ਰਾਂਤਾਂ ਦਾ ਮੁਖੀਆ, ਪ੍ਰਾਂਤ ਵਿੱਚ ਸ਼ਾਂਤੀ ਅਤੇ ਵਿਵਸਥਾ ਸਥਾਪਿਤ ਕਰਨ ਦਾ ਜਿਹੜਾ ਮੁੱਖ ਕਰਤੱਵ ਕਰਦਾ ਸੀ। ਖਾਣੇ ਸਾਮਾ ਜਿਹੜਾ ਮੀਰੇ ਸਾਮਾ ਦੇ ਨਾਮ ਨਾਲ ਜਾਣਾ ਸੀ, ਸ਼ਾਹੀ ਘਰਾਣੇ ਦੇ ਘਰੇਲੂ ਕੰਮਾਂ ਦਾ ਮੰਤਰੀ, ਰਾਜਕੁਮਾਰਾਂ ਅਤੇ ਰਾਜਕੁਮਾਰੀਆਂ ਦੇ ਵਿਆਹ ਸੰਬੰਧੀ ਸਮਾਨ ਖਰੀਦਣ ਵਾਲਾ, ਸ਼ਾਹੀ ਦਰਬਾਰ ਨੂੰ ਸਜਾਉਣ ਵਾਲਾ ਅਤੇ ਵਿਸ਼ੇਸ਼ ਮੌਕਿਆਂ 'ਤੇ ਦਾਵਤਾਂ ਦਾ ਜਿਹੜਾ ਆਯੋਜਨ ਕਰਤਾ ਆਦਿ ਸੀਗਾ। ਨੈਕਸਟ ਹੈ ਜੀ 12 ਨੰਬਰ ਕੁਐਸਚਨ, ਸਿਬੋਈ ਮਲੋਹੀ ਕੱਠ ਕੁਸ਼ਦਰ ਨਾਮਕ ਪ੍ਰਾਚੀਨ ਕਬੀਲਿਆਂ ਦਾ ਜਿਹੜਾ ਉਹ ਸੰਬੰਧ ਸੀ ਕਿਸ ਕਾਲ ਦੇ ਨਾਲ? ਸੋ ਆਪਸ਼ਨ ਇੱਕ ਹੈ ਪ੍ਰਾਚੀਨ ਪੰਜਾਬ ਦੇ ਨਾਲ, ਆਪਸ਼ਨ 2 ਹੈ ਪੂਰਬ ਭਾਰਤ ਦੇ ਨਾਲ, ਆਪਸ਼ਨ 3 ਹੈ ਦੱਖਣ ਭਾਰਤ ਦੇ ਨਾਲ, ਆਪਸ਼ਨ 4 ਹੈ ਮੱਧ ਭਾਰਤ ਦੇ ਨਾਲ। ਸਬੋਈ ਮਲੋਹੀ ਕੱਠ ਅਤੇ ਕੁਸ਼ੋਦਰਕ ਜਿਹੜੇ ਸੀਗੇ ਇਹਨਾਂ ਦਾ ਪ੍ਰਾਚੀਨ ਕਬੀਲੇ ਸੀਗੇ, ਇਹਨਾਂ ਦਾ ਸੰਬੰਧ ਜਿਹੜਾ ਉਹ ਕਿਸ ਦੇ ਨਾਲ ਸੀ ਇਹਨਾਂ ਚਾਰਾਂ ਦੇ ਵਿੱਚੋਂ? ਸੋ ਸਹੀ ਆਂਸਰ ਹੈ ਪ੍ਰਾਚੀਨ ਪੰਜਾਬ ਸੀਗਾ ਜਿਹੜਾ, ਉਸ ਦੇ ਨਾਲ ਇਹਨਾਂ ਦਾ ਸੰਬੰਧ ਸੀਗਾ ਇਹਨਾਂ ਕਬੀਲਿਆਂ ਦਾ। ਸਿਕੰਦਰ ਦੇ ਭਾਰਤ ਹਮਲੇ ਸਮੇਂ ਉਪਰੰਤ ਜਿਹੜਾ ਕਬੀਲੇ ਪ੍ਰਾਚੀਨ ਪੰਜਾਬ ਦੇ ਵਿੱਚ ਰਹਿੰਦੇ ਸੀਗੇ, ਇਹਨਾਂ ਕਬੀਲਿਆਂ ਨੇ ਸਿਕੰਦਰ ਦਾ ਜਿਹੜਾ ਵਿਰੋਧ ਵੀ ਕੀਤਾ ਸੀਗਾ। ਅਸਵਾਕਾਇੰਸ ਨਾਮਕ ਕਬੀਲੇ ਨੇ ਜਿਹੜਾ ਯੂਨਾਨੀ ਹਮਲਾਵਾਰ ਦਾ ਸਭ ਤੋਂ ਪ੍ਰਬਲ ਵਿਰੋਧ ਜਿਹੜਾ ਕੀਤਾ ਸੀਗਾ, ਔਰ ਭਾਰਤ ਵਿੱਚ ਜਿੱਤੇ ਇਲਾਕਿਆਂ ਨੂੰ ਸਿਕੰਦਰ ਨੇ 7 ਸੂਬਿਆਂ ਦੇ ਵਿੱਚ ਵੰਡ ਦਿੱਤਾ ਸੀਗਾ। ਨੈਕਸਟ ਹੈ ਜੀ 13 ਨੰਬਰ ਕੁਐਸਚਨ, ਦਾ ਗ੍ਰੇਟ ਵਾਲ ਆਫ ਇੰਡੀਆ ਭਾਰਤ ਦੇ ਕਿਹੜੇ ਰਾਜ ਵਿੱਚ ਸਥਿਤ ਹੈ? ਸੋ ਥੋੜ੍ਹੀ ਮਿਸਟੇਕ ਰਹਿ ਗਈ, ਮਾਫੀ ਚਾਹੁੰਦੇ। ਸੋ ਦਾ ਗ੍ਰੇਟ ਵਾਲ ਆਫ ਇੰਡੀਆ ਭਾਰਤ ਦੇ ਕਿਹੜੇ ਰਾਜ ਦੇ ਵਿੱਚ ਸਥਿਤ ਹੈ? ਸੋ ਆਪਸ਼ਨ 1 ਹੈ ਮਹਾਰਾਸ਼ਟਰ, ਆਪਸ਼ਨ 2 ਹੈ ਉੱਤਰ ਪ੍ਰਦੇਸ਼, ਆਪਸ਼ਨ 3 ਹੈ ਕਰਨਾਟਕਾ, ਆਪਸ਼ਨ 4 ਹੈ ਰਾਜਸਥਾਨ। ਸੋ ਦਾ ਗ੍ਰੇਟ ਵਾਲ ਆਫ ਇੰਡੀਆ ਜਿਹੜੀ ਉਹ ਕਿਹੜੇ ਰਾਜ ਵਿੱਚ ਸਥਿਤ ਹੈ? ਸੋ ਸਹੀ ਆਂਸਰ ਜਿਹੜਾ ਉਹ ਰਾਜਸਥਾਨ ਹੈ, ਰਾਜਸਥਾਨ ਦੇ ਵਿੱਚ ਇਹ ਵਾਲ ਜਿਹੜੀ ਸਥਿਤ ਹੈ। ਰਾਜਸਥਾਨ ਦੇ ਰਾਜ ਸੰਬੰਧ ਜ਼ਿਲ੍ਹੇ ਦੇ ਵਿੱਚ ਸੰਸਾਰ ਦੀ ਦੂਜੀ ਸਭ ਤੋਂ ਲੰਬੀ ਦੀਵਾਰ ਜਿਹੜੀ ਕੁੰਭਲਗੜ੍ਹ ਦੇ ਕਿਲ੍ਹੇ ਦੁਆਲੇ ਹੈਗੀ ਹੈ, ਜਿਸ ਦੀ ਜਿਹੜੀ ਕੁੱਲ ਲੰਬਾਈ ਹੈ ਉਹ ਲਗਭਗ 38 ਕਿਲੋਮੀਟਰ ਹੈਗੀ ਹੈ। ਅਤੇ ਦਾ ਗ੍ਰੇਟ ਵਾਲ ਆਫ ਇੰਡੀਆ ਦਾ ਨਿਰਮਾਣ ਜਿਹੜਾ ਉਹ 15ਵੀਂ ਸਦੀ ਦੇ ਵਿੱਚ ਰਾਣਾ ਕੁੰਭਾ ਸਿਸੋਦੀਆ ਵੰਸ਼ ਨੇ ਕਰਵਾਇਆ ਸੀਗਾ। ਕੁੰਭਲਗੜ੍ਹ ਕਿਲ੍ਹਾ ਜਿਹੜਾ ਉਹ ਰਾਜਸਥਾਨ ਦਾ ਦੂਜਾ ਸਭ ਤੋਂ ਵੱਡਾ ਕਿਲ੍ਹਾ ਅਤੇ ਜਿਸ ਦੇ 7 ਦਰਵਾਜ਼ੇ ਹਨ। ਇਸ ਦੇ ਮੇਨ ਗੇਟ ਦਾ ਨਾਂ ਹਨੂੰਮਾਨ ਪੋਲ ਹੈ। ਇਸ ਕਿਲ੍ਹੇ 'ਚ ਲਗਭਗ 360 ਮੰਦਰ ਹਨ, ਜਿਨ੍ਹਾਂ 'ਚੋਂ 300 ਦੇ ਕਰੀਬ ਜੈਨ ਧਰਮ ਨਾਲ ਸੰਬੰਧਿਤ ਹਨ ਅਤੇ 6 ਮੰਦਰ ਇਸ ਦਾ ਸਭ ਤੋਂ ਪ੍ਰਸਿੱਧ ਮੰਦਰ ਹੈਗਾ ਗਾ। ਇਸ ਦੀਵਾਰ ਨੂੰ ਕੁੰਭਲਗੜ੍ਹ ਦੀਵਾਰ ਵੀ ਕਿਹਾ ਜਾਂਦਾ ਹੈਗਾ ਗਾ। ਇਸ ਦੀ ਚੌੜਾਈ ਜਿਹੜੀ ਉਹ 15 ਮੀਟਰ ਹੈਗੀ ਹੈਗੀ। ਕੁੰਭਲਗੜ੍ਹ ਕਿਲ੍ਹੇ ਦਾ ਕਿਲ੍ਹੇ 'ਚ ਜਿਹੜਾ ਮਹਾਰਾਣਾ ਪ੍ਰਤਾਪ ਦਾ ਜਨਮ ਹੋਇਆ ਸੀਗਾ। ਨੈਕਸਟ ਹੈ ਜੀ 14 ਨੰਬਰ ਕੁਐਸਚਨ, ਮਹਿੰਜੋਦਾਰੋ ਐਂਡ ਦਸ ਇੰਡਸ ਸੋਰੀ ਮਿਸਟੇਕ ਰਹਿ ਗਿਆ ਇੰਡਸ ਸਿਵਲਾਈਜੇਸ਼ਨ ਨਾਮਕ ਗ੍ਰੰਥ ਦਾ ਜਿਹੜਾ ਪ੍ਰਕਾਸ਼ਨ ਆ ਉਹ ਕਿਸ ਨੇ ਕੀਤਾ ਸੀਗਾ? ਇੰਡਸ ਸ਼ਬਦ ਹੈ, ਸੋ ਇਸਨੂੰ ਇੰਡੀਆ ਉਂਡੂਆ ਨਾ ਸਮਝੋ, ਇੰਡਸ ਹੈ, ਠੀਕ ਹੈ। ਸੋ ਆਪਸ਼ਨ 1 ਹੈ ਡੀ ਆਰ ਸਾਹਨੀ, ਆਪਸ਼ਨ 2 ਹੈ ਸਰ ਜਾਨ ਮਾਰਸਲ, ਆਪਸ਼ਨ 3 ਹੈ ਸਰ ਐਮ ਵਹਿਲਰ, ਆਪਸ਼ਨ 4 ਹੈ ਐਮ ਐਸ ਵਤਸ। ਸੋ ਮਹਿੰਜੋਦਾਰੋ ਐਂਡ ਇੰਡਸ ਸਿਵਲਾਈਜੇਸ਼ਨ ਨਾਮਕ ਗ੍ਰੰਥ ਜਿਹੜਾ ਉਸ ਨੇ ਜਿਹੜਾ ਪ੍ਰਕਾਸ਼ਨ ਜਿਹੜਾ ਉਸਦਾ ਕੀਤਾ ਸੀ। ਸੋ ਰਾਈਟ ਆਂਸਰ ਹੈ ਸਰ ਜਾਨ ਮਾਰਸਲ ਸੀਗਾ, ਜਿਸ ਨੇ ਮਹਿੰਜੋਦਾਰੋ ਐਂਡ ਇੰਡਸ ਸਿਵਲਾਈਜੇਸ਼ਨ ਨਾਮਕ ਗ੍ਰੰਥ ਦੀ ਸਥਾਪਨਾ ਕੀਤੀ ਸੀਗੀ, ਯਾਨੀ ਕਿ ਉਸਨੂੰ ਰਚਿਆ ਸੀਗਾ, ਪ੍ਰਕਾਸ਼ਨ ਕੀਤਾ ਸੀ। ਸੋ ਲਾਰਡ ਕਰਜਨ ਦੇ ਸਮੇਂ ਜਿਹੜਾ ਸੈਂਟਰਲ ਡਿਪਾਰਟਮੈਂਟ ਆਫ ਆਰਕਿਓਲੋਜੀ ਦੀ ਸਥਾਪਨਾ ਕੀਤੀ ਗਈ ਸੀ। ਸਰ ਜਾਨ ਮਾਰਸਲ ਨੇ 1902 ਦੇ ਵਿੱਚ ਇਸਦਾ ਪਹਿਲਾ ਡਾਇਰੈਕਟਰ ਜਨਰਲ ਨਿਯੁਕਤ ਕੀਤਾ ਗਿਆ ਸੀ। ਸਰ ਜਾਨ ਮਾਰਸਲ ਦੀ ਦੇਖ ਰੇਖ ਵਿੱਚ ਵਿਸ਼ਾਲੀ ਰਾਜਗ੍ਰਹਿ ਸਾਂਚੀ, ਸਾਰਨਾਥ, ਟੈਕਸਲਾ ਆਦਿ ਸਥਾਨਾਂ ਦੀ ਜਿਹੜੀ ਖੁਦਾਈ ਦਾ ਕੰਮ ਸ਼ੁਰੂ ਕੀਤਾ ਗਿਆ ਸੀ। ਮਹਿੰਜੋਦੜੋ ਅਤੇ ਹੜੱਪਾ ਦੇ ਖੰਡਰਾਂ ਦੇ ਨਿਰੀਖਣ ਦਾ ਵੇਰਵਾ ਉਪਰੋਕਤ ਜਿਹੜਾ ਗ੍ਰੰਥ ਦੇ ਵਿੱਚ ਕੀਤਾ ਗਿਆ ਹੈਗਾ ਗਾ। ਔਰ ਸਿੱਧੂ ਸੱਭਿਅਤਾ, ਮੈਸੋਪੋਟਾਮੀਆ ਅਤੇ ਮਿਸਰ ਦੀਆਂ ਸੱਭਿਅਤਾਵਾਂ ਨੂੰ ਸਮਕਾਲੀ ਮੰਨਣ ਵਾਲੇ ਸਰ ਜਾਨ ਮਾਰਸਲ ਨੇ ਸਿੱਧੂ ਕੰਟੀ ਸੱਭਿਅਤਾ ਦਾ ਸਮਾਂ ਜਿਹੜਾ ਉਹ 3250 ਤੋਂ ਲੈ ਕੇ 2750 ਈਸਵੀ ਪੂਰਵ ਮੰਨਿਆ ਹੋਇਆ ਹੈ। ਨੈਕਸਟ ਹੈ ਜੀ 15 ਨੰਬਰ ਕੁਐਸਚਨ, ਪਸ਼ੂਪਤ ਨਾਮਕ ਸੰਪ੍ਰਦਾਇ ਦਾ ਵਿਕਾਸ ਉਹ ਕਿਹੜੇ ਕਾਲ ਦੇ ਵਿੱਚ ਹੋਇਆ ਸੀਗਾ? ਸੋ ਆਪਸ਼ਨ 1 ਹੈ ਮੌਰੀਆ ਕਾਲ ਦੇ ਵਿੱਚ, ਆਪਸ਼ਨ 2 ਹੈ ਕੁਸ਼ਾਣ ਯੁੱਗ ਦੇ ਵਿੱਚ, ਆਪਸ਼ਨ 3 ਹੈ ਗੁਪਤ ਕਾਲ ਦੇ ਵਿੱਚ ਅਤੇ ਆਪਸ਼ਨ 4 ਹੈ ਵੈਦਿਕ ਕਾਲ ਦੇ ਵਿੱਚ।
ਪਸ਼ੂ ਉਪਤ ਜਿਹੜਾ ਨਾਮ ਸੰਪਰਦਾਇਕ ਸੀਗਾ, ਸੰਪਰਦਾਇ ਦਾ ਜਿਹੜਾ ਵਿਕਾਸ ਆ ਉਹ ਕਿਹੜੇ ਯੁੱਗ ਦੇ ਵਿੱਚ ਹੋਇਆ, ਕਿਹੜੇ ਕਾਲ ਦੇ ਵਿੱਚ ਹੋਇਆ? ਸੋ ਸਹੀ ਆਨਸਰ ਹੈ ਗੁਪਤ ਕਾਲ। ਗੁਪਤ ਕਾਲ ਦੇ ਵਿੱਚ ਜਿਹੜਾ ਇਸ ਸੰਪਰਦਾਇ ਦਾ ਜਿਹੜਾ ਵਿਕਾਸ ਹੋਇਆ ਸੀਗਾ। ਗੁਪਤ ਕਾਲ 'ਚ ਸਹਿਮਤ ਦੇ ਕਈ ਸੰਪਰਦਾਇਵਾਂ ਦਾ ਜਿਹੜਾ ਵਿਕਾਸ ਹੋਇਆ ਸੀ, ਜਿਵੇਂ ਪਸ਼ੂਪਤ ਹੋ ਗਿਆ, ਕਪਾਲਿਕ ਅਤੇ ਕਾਲਮੁੱਖ। ਪਸ਼ੂਪਤ ਸੰਪਰਾਏ ਦੇ ਅੰਤ ਸੰਪਰ ਸੰਪਰਦਾਇ ਦੇ ਜਿਹੜੇ ਅਨੁਯਾਈਆਂ ਨੂੰ ਪਾਸ਼ਸ੍ਰਿਕ ਕਿਹਾ ਜਾਂਦਾ ਸੀਗਾ। ਨੈਕਸਟ ਹੈ ਜੀ 16 ਨੰਬਰ ਕੁਐਸਚਨ। ਪਹਿਲੇ ਜੈਨ ਤੀਰਥਕਰ ਰਿਸ਼ਵਨਾਥ ਦੇ ਪੁੱਤਰ ਬਾਹੂਬਲੀ ਦਾ ਪੁੱਤ ਕਿਹੜੇ ਰਾਜ ਦੇ ਵਿੱਚ ਸਥਿਤ ਹੈ? ਆਪਸ਼ਨ ਇੱਕ ਹੈ ਕੇਰਲਾ, ਆਪਸ਼ਨ ਦੋ ਹੈ ਬਿਹਾਰ, ਆਪਸ਼ਨ ਤਿੰਨ ਹੈ ਤਾਮਿਲਨਾਡੂ, ਆਪਸ਼ਨ ਚਾਰ ਹੈ ਕਰਨਾਟਕਾ। ਸੋ ਸਹੀ ਆਨਸਰ ਹੈ ਕਰਨਾਟਕ ਦੇ ਵਿੱਚ ਜਿਹੜਾ ਪਹਿਲੇ ਜੈਨ ਤੀਰਥਕਰ ਰਿਸ਼ਵਨਾਥ ਦੇ ਪੁੱਤਰ ਬਾਹੂਬਲੀ ਦਾ ਜਿਹੜਾ ਪੁੱਤ ਉਹ ਸਥਿਤ ਹੈਗਾ। ਸਰਵਣਬੇਲਾ ਗੋਲਾ ਕਰਨਾਟਕ 'ਚ ਗੁਮਤੇਸ਼ਵਰ ਬਾਹੂਬਲੀ ਦਾ 58 ਫੁੱਟ ਦਾ ਜਿਹੜਾ ਉੱਚਾ ਬੁੱਤ ਨਿਰਮਾਣ ਕੀਤਾ ਗਿਆ ਸੀ 983 ਈਸਵੀ ਦੇ ਵਿੱਚ। ਗੰਗਵੰਸ਼ ਨੇ ਇਸਦਾ ਕਰਵਾਇਆ ਸੀਗਾ। ਔਰ ਮਹਾਨ ਬਾਹੂਬਲੀ ਦੀ ਇਹ ਮੂਰਤੀ ਗੁਮਤੇਸ਼ਵਰ ਮੰਦਰ 'ਚ ਵਿਦਿਆਗਿਰੀ ਪਹਾੜੀ ਦੇ ਉੱਪਰ ਸਥਿਤ ਹੈ। ਨੈਕਸਟ 17 ਨੰਬਰ ਕੁਐਸਚਨ। ਵਾਇਜ ਟੂ ਦਾ ਈਸਟ ਇੰਡੀਜ਼ ਕਿਸ ਦੀ ਰਚਨਾ ਹੈਗੀ ਹੈ? ਵਾਇਜ ਟੂ ਈਸਟ ਇੰਡੀਜ਼ ਕਿਸ ਦੀ ਰਚਨਾ ਹੈ? ਆਪਸ਼ਨ ਇੱਕ ਹੈ ਸਰ ਟਾਮਸ ਰੋ, ਆਪਸ਼ਨ ਦੋ ਹੈ ਵਿਲੀਅਮ ਹਾਕਿਸ, ਆਪਸ਼ਨ ਤਿੰਨ ਹੈ ਪੀਲ ਸਾਰੇਟ, ਆਪਸ਼ਨ ਚਾਰ ਹੈ ਸਰ ਐਡਵਰਡ ਟੈਰੀ। ਸੋ ਸਹੀ ਆਨਸਰ ਜਿਹੜਾ ਉਹ 4 ਨੰਬਰ ਹੈ, ਸਰ ਐਡਵਰਡ ਟੈਰੀ ਹੈ, ਜਿਸਨੇ ਵਾਇਜ਼ ਟੂ ਦਾ ਈਸਟ ਇੰਡੀਜ਼ ਦੀ ਰਚਨਾ ਕੀਤੀ ਸੀਗੀ। ਸਰ ਐਡਵਰਡ ਟੈਰੀ ਜਿਹੜਾ ਇੱਥੇ ਪਾਦਰੀ ਸੀ, ਜੋ ਕਿ ਜਹਾਂਗੀਰ ਦੇ ਸਮੇਂ ਦੇ ਵਿੱਚ ਸਰ ਟਾਮਸ ਰੋ ਨਾਲ ਭਾਰਤ ਆਇਆ ਸੀਗਾ। ਇਸ ਪੁਸਤਕ ਵਿੱਚ ਭਾਰਤ ਦਾ ਜਿਹੜਾ ਵਰਣਨ ਅਤੇ ਜਹਾਂਗੀਰ ਦੇ ਸੁਭਾਅ ਬਾਰੇ ਲਿਖਿਆ ਗਿਆ ਹੈਗਾ। ਜਹਾਂਗੀਰ ਨੇ ਵਿਲੀਅਮ ਹਾਕਿੰਗਸ ਨੂੰ 1608 ਦੇ ਵਿੱਚ ਇੰਗਲਿਸ਼ ਖਾਨ ਕਿਹਾ ਸੀਗਾ। ਨੈਕਸਟ ਹੈ 18 ਨੰਬਰ ਕੁਐਸਚਨ। ਮੁਗਲ ਕਾਲ ਦੇ ਪ੍ਰਸਿੱਧ ਚਿੱਤਰ ਸਾਇਬੇਰੀਅਨ ਰਾਜ ਸਾਰਸ ਦਾ ਚਿੱਤਰਣ ਜਿਹੜਾ ਉਹ ਕਿਸ ਨੇ ਕੀਤਾ ਸੀਗਾ? ਸੋ ਆਪਸ਼ਨ ਇੱਕ ਹੈ ਅਪਸਦ, ਆਪਸ਼ਨ ਦੋ ਹੈ ਮੀਰ ਸੱਜਦ ਅਲੀ, ਸੈਕਿੰਡ ਆਪਸ਼ਨ ਇਜ਼ ਮੀਰ ਸੱਜਦ ਅਲੀ, ਥਰਡ ਆਪਸ਼ਨ ਹੈ ਮਸ਼ਹੂਰ, ਆਪਸ਼ਨ ਚਾਰ ਹੈ ਦਸਵੰਤ। ਸੋ ਮੁਗਲ ਕਾਲ ਜਿਹੜੇ ਪ੍ਰਸਿੱਧ ਚਿੱਤਰਕਾਰ ਜਿਹਨੇ ਸਾਇਬੇਰੀਆਈ ਸਾਰਸ ਦਾ ਚਿੱਤਰਣ ਕੀਤਾ ਸੀ, ਉਸਦਾ ਸਹੀ ਆਨਸਰ ਹੈ ਮਸ਼ਹੂਰ ਹੈ। ਸੋ ਮੀਰ ਸੱਜਦ ਅਲੀ ਸੀਗਾ ਅਤੇ ਅਬਦੁਸ ਸੀਗਾ ਜਿਹੜੇ ਉਹ ਮੁਗਲ ਚਿੱਤਰਕਲਾ ਦੇ ਸ਼ੈਲੀ ਦੇ ਸੰਸਥਾਪਕ ਸੀਗੇ, ਅਤੇ ਹਮਾਯੂ ਨੇ ਚਿੱਤਰਕਲਾ ਦੀ ਸ਼ੁਰੂਆਤ ਜਿਹੜੀ ਉਹ ਮੁਗਲ ਸ਼ੈਲੀ ਤੋਂ ਕੀਤੀ ਸੀਗੀ। ਅਕਬਰ ਨੇ ਅਬਦੁਸਮਦ ਨੂੰ ਸ੍ਰੀ ਕਲਮ ਦੀ ਜਿਹੜੀ ਉਪਾਧੀ ਦਿੱਤੀ ਸੀ। ਨੈਕਸਟ ਹੈ ਜੀ 19 ਨੰਬਰ ਕੁਐਸਚਨ। ਅਕਬਰ ਦੇ 9 ਰਤਨਾਂ ਵਿੱਚੋਂ ਕਿਸ ਦਾ ਜਨਮ ਜਿਹੜਾ ਉਹ ਗਵਾਲੀਅਰ ਦੇ ਵਿੱਚ ਹੋਇਆ ਸੀ? ਸੋ ਆਪਸ਼ਨ ਇੱਕ ਹੈ ਮਾਨ ਸਿੰਘ, ਆਪਸ਼ਨ ਦੋ ਹੈ ਬੀਰਵਲ, ਆਪਸ਼ਨ ਤਿੰਨ ਹੈ ਟੋਡਰਮਲ, ਆਪਸ਼ਨ ਚਾਰ ਹੈ ਤਾਨਸੇਨ। ਸੋ ਅਕਬਰ ਦੇ ਜਿਹੜੇ 9 ਰਤਨ ਸੀ ਉਹਨਾਂ ਦੇ ਵਿੱਚੋਂ ਜਿਹੜਾ ਗਵਾਲੀਅਰ ਦੇ ਵਿੱਚ ਜਿਸ ਦਾ ਜਨਮ ਹੋਇਆ ਸੀ ਉਸਦਾ ਸਹੀ ਆਨਸਰ ਹੈ ਤਾਨਸੇਨ ਸੀਗੇ ਜਿਹੜੇ ਉਹਨਾਂ ਦਾ ਜਨਮ ਉਹ ਗਵਾਲੀਅਰ ਦੇ ਵਿੱਚ ਹੋਇਆ ਸੀ। ਸੋ ਇਹ ਅਕਬਰ ਦੇ 9 ਰਤਨਾਂ ਦੇ ਵਿੱਚੋਂ ਇੱਕ ਸੀ। ਨੈਕਸਟ ਹੈ 20 ਨੰਬਰ। ਹਜ਼ਾਰਾ ਰਾਮਾ ਟੈਂਪਲ ਦਾ ਨਿਰਮਾਣ ਵਾਲਾ ਉਹ ਕਿਸ ਨੇ ਕਰਵਾਇਆ ਸੀ? ਆਪਸ਼ਨ ਇੱਕ ਹੈ ਦੇਵ ਰਾਏ ਦੂਜਾ, ਆਪਸ਼ਨ ਦੋ ਹੈ ਵੀਰ ਨਰਸਿੰਘ, ਆਪਸ਼ਨ ਤਿੰਨ ਹੈ ਰਾਮਚੰਦਰ, ਆਪਸ਼ਨ ਚਾਰ ਹੈ ਹਰੀਹਰ ਦੂਜਾ। ਸੋ ਹਜ਼ਾਰਾ ਰਾਮ ਟੈਂਪਲ ਦਾ ਜਿਹੜਾ ਨਿਰਮਾਣ ਆ ਉਹ ਕਿਸ ਨੇ ਕਰਵਾਇਆ ਸੀ? ਸਹੀ ਆਨਸਰ ਹੈ ਦੇਵ ਰਾਏ ਦੂਜਾ। ਸੰਗਮ ਵੰਸ਼ ਦੇ ਜਿਹੜੇ ਸ਼ਾਸਕ ਦੇਵ ਰਾਏ ਦੂਜੇ ਨੇ ਕੀ ਹੈ ਹੰਪੀ, ਕਿਉਂਕਿ ਕਰਨਾਟਕ ਦੇ ਵਿਖੇ ਉਪਰਾਕਤ ਜਿਹੜਾ ਮੰਦਰ ਸੀ ਉਸਦਾ ਨਿਰਮਾਣ 15ਵੀਂ ਸਦੀ ਦੇ ਵਿੱਚ ਕਰਵਾਇਆ ਸੀਗਾ, ਜਾਣੀ ਕਿ ਹਜ਼ਾਰਾ ਰਾਮਾ ਟੈਂਪਲ ਦਾ। ਇਸ ਮੰਦਰ ਦੀਆਂ ਜਿਹੜੀਆਂ ਦੀਵਾਰਾਂ 'ਤੇ ਭਗਵਾਨ ਰਾਮ ਦੀ ਜਿਹੜੀ ਕਹਾਣੀ ਨੂੰ ਚਿੱਤਰਾਂ ਦੇ ਨਾਲ ਦਰਸਾਇਆ ਗਿਆ ਹੈ, ਸੋ ਇਸੇ ਕਰਕੇ ਇਸਨੂੰ ਹਜ਼ਾਰਾ ਰਾਮ ਟੈਂਪਲ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਸੋ ਅੱਜ ਦੀ ਇਸ ਹਿਸਟਰੀ ਦੇ ਇੰਪੋਰਟੈਂਟ ਕੁਐਸਚਨ ਦੇ ਵਿੱਚ ਇੰਨਾ ਹੀ। ਸੋ ਜੇਕਰ ਵੀਡੀਓ ਅੱਛੀ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ ਅਤੇ ਸ਼ੇਅਰ ਕਰ ਦਿਓ ਫਰੈਂਡ ਸਰਕਲ ਵਿੱਚ, ਤਾਂ ਜੋ ਵੱਧ ਤੋਂ ਵੱਧ ਜਿਹੜੇ ਸਟੂਡੈਂਟ ਆ ਉਸਦਾ ਲਾਭ ਉਠਾ ਸਕਣ। ਥੈਂਕ ਯੂ ਵੈਰੀ ਮੱਚ।